ਅੰਦਰ ਵੇਖੋ ਮੀਆਂ ਗੱਲ ਸੁਣ ਮਸਲਾ ਸ਼ਰੀਅਤ ਪਾਕ ਦਾ ਮੈਂ ਚੇਤਾ ਬੋਲ ਗਿਆ ਸੀ ਇਹ ਜਿਹੜੇ ਬੇਲੀ ਥੋੜਾ ਗਣਾ ਜਾਣਦੇ ਨੇ ਅਰਬੀ ਨੂੰ ਇਹਦੇ ਕਵਾਇਦੋ ਜਵਾਬਤ ਨੂੰ ਜਿਹਨਾਂ ਨੂੰ ਕਾਇਦੇ ਕਾਨੂੰਨ ਦਾ ਪਤਾ ਹੈ ਉਹ ਤੇ ਜਾਣਦੇ ਨੇ ਬਾਕੀ ਬੇਲੀ ਜਿਹੜੇ ਬੈਠੇ ਸਾਧ ਦਾ ਲੋਕ ਤਵੱਜੋ ਨਾਲ ਸਮਝ ਆਪਾਂ ਪੜ੍ਹਨੇ ਆ ਲਾ ਇਲਾਹਾ ਇਲੱਲਾਹ ਮੁਹੰਮਦੁਰ ਰਸੂਲੁਲਲਾਹ ਅਲਾਨ ਹੋਵੇ ਤਾਂ ਸਲਾਤ ਹੋਵੇ ਤਾਂ ਕੁਰਾਨ ਹੋਵੇ ਤਾਂ ਨਮਾਜ਼ ਹੋਵੇ ਤਾਂ ਜਿੱਥੇ ਵੀ ਮੌਲਾ ਦਾ ਨਾਮ ਆਵੇ ਦਾ ਨਾਮ ਆਖਰੇ ਚ ਹਾ ਹੇ ਪੜ੍ਹਨਾ ਇਹ ਵਾਜਬ ਏ ਅੱਲਾਹ ਹੇ ਕੱਢਣਾ ਜ਼ਰੂਰੀ ਏ ਇਹ ਹੇ ਅਸਬਾਤ ਦੀ ਜੇ ਅਗਰ ਬੰਦਾ ਪੜ੍ਹ ਦੇਵੇ ਅੱਲਾਹ ਅੱਲਾਹ ਇਹ ਤੁਹਾਨੂੰ ਸਮਝਾਉਣ ਵਾਸਤੇ ਆਖਿਆ ਆਖਰ ਚ ਪੜ੍ਹ ਦੇਵੇ ਲਾ ਯਾਨੀ ਮੁਹੰਮਦੁਰ ਰਸੂਲੁਲਲਾਹ ਖਿੱਚ ਕੇ ਚੰਗਾ ਲੰਮਾ ਕਰ ਦੇਣਾ ਸਰਕਾਰ ਦੀ ਹਦੀਸ ਪਾ ਕੇ ਜ਼ੋਰ ਫਰਮਾਇਆ ਕਿਆਮਤ ਦੇ ਕਰੀਬ ਲੋਕ ਬਾਂਗਾ ਪੜ੍ਹਨ ਦੇ ਤੇ ਕਾਫਰ ਹੁੰਦਾ ਕਲਮਾ ਪੜ੍ਹਨ ਦੇ ਤੇ ਕਾਫਰ ਹੁੰਦਾ ਮਿਸ਼ਕਾ ਸ਼ਰੀਫ ਦੀ ਹਦੀਸ ਪਾ ਕੇ ਸਵੇਰੇ ਮੁਸਲਮਾਨ ਤੁਹਾਨੂੰ ਸ਼ਾਮੀ ਕਾਫਰ ਸ਼ਾਮੀ ਮੁਸਲਮਾਨ ਤੁਹਾਨੂੰ ਸਵੇਰੇ ਕਾਫਰ ਹੁਣ ਇਹ ਲਾ ਕੀ ਹੈ ਇਹ ਨਫੀ ਹੈ ਇਹ ਦਮਾਣਾ ਮੰਨਦਾ ਮੁਹੰਮਦ ਅੱਲਾਹ ਕੇ ਰਸੂਲ ਨਹੀਂ محمد اللہ کے رسول نہیں ادل آخر چ نہیں لام آ گیا سی لام علی فلا سی تو نہ مارا برسی اللہ دے رسول نہیں دے جی ہاں پڑھے محمد الرسول اللہ ہے تو جٹ بندہ ہے تیرے کو ہاں نہیں نکلنی سادہ بندہ ہے تو ہاں محمد الرسول اللہ اے پاویں نہیں نکلدی تو محمد رسول اللہ ہے چپڑ محمد رسول اللہ ہے اشہد ان لا الہ الا اللہ